प्यारे दोस्तों, ग्लोबल टेलीकास्ट के तीजे एपिसोड विच तुहाडा स्वागत। खेती साजिश बारे, एग्रो कंस्पिरेसी बारे जिहड़ी असीं विचार चर्चा शुरू कीती हुई आ, उसका यह तीजा भाग। पहले दो भागां दे विच असीं यह निशानदेही करन दी कोशिश कीती सी कि भारत तों लै के दुनिया के बहुत सारे देशों तक किसानां दा जिहड़ा उजाड़ा किया जा रहा जां उन्हां दी रवायती खेती नूं बर्बाद किया जा रहा, वो साजिशी कौन ने, वो षडयंत्री कहड़े ने। दूजा, असीं यह निश्चित किया सी कि उन्हां षडयंत्रियां दे गिरोह की ताकत किन्नी आ। कुछ संसार प्रसिद्ध विद्वानां दे कथनां दे सहारे जिहड़े ये कहिंदे आ कि आ जिहड़े हाकम सानू नजर आ रहे ने, वड्डे वड्डे ताकतवर हाकम, प्रधान प्रधानमंत्री ते तानाशाह, ये उस ग्रोह दियां कठपुतलियां ने। उन्हां दियां उंगलां ते नचदे ने, फैसले वो करदे ने, लागू ये करदे। एक असी पॉइंट होर निखारिया सी कि साडे देश दे विच साडे विज्ञानियां दे सुझा देने दे बावजूद, विरोध विच सुझा देने दे बावजूद भी हरी क्रांति का विज्ञान है जिहड़ा, वो साडे देश विच किवें घुस पैठ कर गया, इसकी कहानी असीं अगे जाके बयान करांगे। पर मेरे कुछ दोस्त है जिहड़े, वो बड़े जेन्युइन सवाल उठाउंदे ने कि फिर ये फूड सिक्योरिटी का की जवाब है, कि असीं भुखे मर जांदे जेकर हरी क्रांति का विज्ञान ना लैके आउंदे। वो सच्चे भी ने, क्योंकि उन्होंने 1943 दे बंगाल दे काल बारे जां पढ़िया होया जां सुनिया होया, जिहदे विच 40 लाख लोग भुख दे नाल मौत दे मूंह विच चले गए। उन्हां नूं ये भी पता कि जदों देश की वंड हुई तां उदों चौलां दे अंडर जिन्ना भी रकबा सी उहदे विचों बहुता रकबा जिहड़ा ना उह पाकिस्तान दे विच चला गया। बंगलादेश उदों पाकिस्तान ही हुंदा सी। तां फिर की सानू किसे क्रांति दी लोड़ नहीं सी? मेरे दोस्तों, जदों असीं बहुत सारियां गल्लां बहुत सारे मसलियां दे उत्ते विचार वटांदरा करदे हां, तां सानू होर भी कई ऐसियां गल्लां हैगियां जिहदे वल बड़े ध्यान दे नाल देखणा चाहीदा और उहनूं एनालाइज करना चाहिए। आजादी तो बाद जिहड़ी खेती नीति साडी सरकार ने साडे देश ने अडोप्ट कीती सी, वो भी साडे ध्यान दी मंग करदी है। वो नीति की सी? वो नीति यह सी कि तकनोलॉजी जां तकनीक खेती दी नूं विकसित करन दे नाल नाल, बीजां दा सुधार करन दे नाल नाल, पहला काम यह किया जाए कि खेती का रकबा है जिहड़ा वह वधाया जाए। और उस रकबे दे बनाउण दा मनोरथ, दो मनोरथ सन, एक ते भुखे ढिड्डां लई अन्न पैदा होएगा और दूसरा खाली हत्थां वास्ते कम पैदा होएगा। उहदे उत्ते अमल करना शुरू किया गया। जिहड़े देश ने, साडे गुआंढी देश ने साडे तों वी 2 सालां तों बाद आजादी हासिल कीती सी, तकरीबन इसे ही तरह का योजनाबंदी जिहड़ी आ उन्होंने भी की। जो नतीजे है वो किस तरह अगे जाके वक् वक् होए उहदे विच ही दी ही हुण असीं लंघांगे कि साडी सरकार ने इस पासे वल नूं कदम उठाए सन। उहदा जवाब इह आ कि सरकारी जमीनां जिन्हां नूं उदों अंपीरियल लैंड कहा जांदा सी, जिहड़ियां वेहलियां पईआं सी, उहनां नूं खेत मजदूरों के विच, हलवाकों के विच वंडना शुरू कर दिया। एक होर महात्मा गांधी जी के जिहड़े पैरोकार सी विनोबा भावे, उन्होंने एक मुहिम शुरू की सी भूदान अंदोलन के नाम हेठां। उहदे बारे किसी के कुछ भी विचार होण, साडा सिर्फ विशा उन्ना ही है कि की उस अंदोलन ने खेती के रकबे नूं वधाउण च कोई हैल्प की सी। और जो असीं पिछे नूं नजर मारदे आ तां उहदा मुख केंद्र जिहड़ा उह तकरीबन तेलंगाना दा एरिया ही सी, जिथे लाल झंडे वालिया ने हथियारबंद क्रांति शुरू की हुई सी जां स्ट्रगल शुरू की हुई सी।
ਇਹ ਦੋਵੇਂ ਇੰਪੈਕਟ ਮਿਲਾ ਕੇ ਜਦੋਂ ਅਸੀਂ ਉਹਦਾ ਹਿਸਾਬ ਕਿਤਾਬ ਲਾਇਆ ਸੀ ਤਾਂ ਉਹ ਵੀ ਤਕਰੀਬਨ ਲੱਖਾਂ ਏਕੜ ਜ਼ਮੀਨ ਜਿਹੜੀ ਨਾ ਉਹ ਬਣ ਗਈ। ਸੋ ਇਸ ਤਰ੍ਹਾਂ ਉਸ ਕ੍ਰਾਂਤੀ ਨੂੰ ਇਸ ਤਰ੍ਹਾਂ ਸ਼ੁਰੂ ਕੀਤਾ ਗਿਆ ਕਿ ਤਕਨਾਲੋਜੀ ਦਾ ਵਿਕਾਸ ਕੀਤਾ ਜਾਵੇ, ਬੀਜਾਂ ਦਾ ਸੁਧਾਰ ਕੀਤਾ ਜਾਵੇ, ਪਰ ਜਿਹੜਾ ਖੇਤੀ ਦਾ ਰਕਬਾ ਉਸ ਨੂੰ ਵਧਾਇਆ ਜਾਵੇ ਜਿਹੜਾ ਕਿ ਸਾਡੇ ਕੋਲ ਬਹੁਤ ਸਾਰਾ ਹੈ। ਇਸ ਤਰ੍ਹਾਂ ਜਿਹੜਾ ਉਹ ਵਿਨੋਬਾ ਭਾਵੇ ਦੀ ਮੂਵਮੈਂਟ ਸੀ ਉਹਦੇ ਵਿੱਚ ਵੀ ਦੇਖਣ ਵਿੱਚ ਇਹ ਆਇਆ ਕਿ ਉਹਨੇ ਉਹਨਾਂ ਜ਼ਿਮੀਂਦਾਰਾਂ ਨੂੰ, ਉਹਨਾਂ ਵੱਡੇ ਵੱਡੇ ਜ਼ਿਮੀਂਦਾਰਾਂ ਨੂੰ ਕਿਹਾ, ਮੰਗ ਕੀਤੀ ਕਿ ਜਿਹੜੀਆਂ ਵਿਹਲੀਆਂ ਵਿਹਲੀਆਂ ਜ਼ਮੀਨਾਂ ਨੇ ਤੁਸੀਂ ਉਹ ਹਲ ਵਾਕਾਂ ਨੂੰ ਦਾਨ ਕਰ ਦਿਓ। ਉਹਦਾ ਕੁਝ ਹਿੱਸਾ ਪਹਿਲਾਂ ਉਹਨਾਂ ਨੇ ਆਪਣੀ ਮਰਜ਼ੀ ਨਾਲ, ਫਿਰ ਸ਼ਾਇਦ 1/6 ਹਿੱਸਾ ਮਿਥ ਕੇ ਜਿਹੜਾ ਵਗੈਰਾ ਵਗੈਰਾ, ਇਸ ਤਰ੍ਹਾਂ ਜ਼ਮੀਨਾਂ ਦਾ ਵਿਸਾਰ ਕਰਨ, ਖੇਤੀ ਦਾ ਇਲਾਕਾ ਜਿਹੜਾ ਨਾ ਉਹ ਵਧਾਉਣ ਦਾ। ਔਰ ਇਹਦੇ ਵਿੱਚ ਹੀ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਜਿਹੜੇ ਗ੍ਰੀਨ ਰੈਵੋਲੂਸ਼ਨ ਦਾ ਵਿਗਿਆਨ ਲੈ ਕੇ ਆਉਣਾ ਚਾਹੁੰਦੀਆਂ ਸੀਗੀਆਂ ਫਾਊਂਡੇਸ਼ਨਾਂ, ਉਹਨਾਂ ਨੇ ਆਪਣੇ ਯਤਨਾਂ ਨੂੰ ਘਟਾਇਆ ਨਹੀਂ, ਉਹਨਾਂ ਨੇ ਆਪਣੇ ਯਤਨ ਜਾਰੀ ਰੱਖੇ। ਔਰ ਰੌਕਫੈਲਰ ਫਾਊਂਡੇਸ਼ਨ ਨੇ ਤਾਂ ਇਸ ਦੇਸ਼ ਦੇ ਵਿੱਚ ਆਪਣੇ ਪੈਰ ਲਾਉਣ ਦੇ ਵਾਸਤੇ 1930 ਦੇ ਵਿੱਚ ਹੀ ਯਤਨ ਸ਼ੁਰੂ ਕਰ ਦਿੱਤੇ ਸੀ, ਪਰ ਬਰਤਾਨੀਆ ਦੀ ਸਰਕਾਰ ਸੀ ਉਹਨਾਂ ਨੇ ਉਹਦੀ ਕੋਈ ਗੱਲ ਨਾ ਸੁਣੀ। ਔਰ ਇਸੇ ਤਰ੍ਹਾਂ ਹੀ ਪਹਿਲੇ 5 ਸਾਲ 1947 ਤੋਂ ਲੈ ਕੇ 52 ਤੱਕ ਭਾਰਤ ਦੀ ਸਰਕਾਰ ਨੇ ਆਪਣੀਆਂ ਮਿਥੀਆਂ ਹੋਈਆਂ ਨੀਤੀਆਂ ਨੂੰ ਜਿਹੜਾ ਨਾ ਪਰਸੂ ਕੀਤਾ, ਇਹਨਾਂ ਫਾਊਂਡੇਸ਼ਨਾਂ ਜਿਹੜੀਆਂ ਉਹਨਾਂ ਦੀ ਗੱਲ ਸੁਣਨ ਦੇ ਵੱਲ ਕੰਨ ਨਾ ਦਿੱਤਾ, ਧਿਆਨ ਨਾ ਦਿੱਤਾ। ਲੇਕਿਨ 1952 ਦੇ ਵਿੱਚ ਫੋਰਡ ਫਾਊਂਡੇਸ਼ਨ ਇਸ ਗੱਲ 'ਚ ਤਾਂ ਕਾਮਯਾਬ ਹੋ ਗਏ ਕਿ ਉਹਨੇ ਦਿੱਲੀ ਦੇ ਵਿੱਚ ਆਪਣਾ ਦਫ਼ਤਰ ਜਿਹੜਾ ਨਾ ਉਹ ਸਟੈਬਲਿਸ਼ ਕਰ ਜਾ ਤੇ ਲਿੰਕ ਬਣਾਉਣੇ ਜਿਹੜੇ ਨਾ ਉਹ ਸ਼ੁਰੂ ਕਰ ਦਿੱਤੇ। ਪਰ 1952 ਤੋਂ ਲੈ ਕੇ ਫਿਰ 1958 ਤੱਕ ਸਿਰਫ ਕਾਗਜ਼ ਹੀ, ਸਕੀਮਾਂ ਹੀ ਇੱਧਰ ਉੱਧਰ ਚੱਲਦੀਆਂ ਰਹੀਆਂ, ਲੇਕਿਨ ਕੋਈ ਠੋਸ ਪਲੈਨਿੰਗ ਨਾ ਹੋ ਸਕੀ ਜਿਹੜੀ ਇੰਪਲੀਮੈਂਟ ਕੀਤੀ ਹੋਈ ਨਜ਼ਰ ਆਉਂਦੀ ਹੋਵੇ। ਲੇਕਿਨ 1958 ਦਾ ਜਿਹੜਾ ਵਰ੍ਹਾ ਹੈ ਉਹ ਹੈ ਸਾਡੇ ਦੇਸ਼ ਦੀ ਖੇਤੀ ਨੀਤੀ ਦਾ ਇੱਕ ਟਰਨਿੰਗ ਪੁਆਇੰਟ, ਔਰ ਜਾਂ ਬਾਕੀ ਨੀਤੀਆਂ ਦਾ ਵੀ ਟਰਨਿੰਗ ਪੁਆਇੰਟ। ਹੋਇਆ ਇਹ ਕਿ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਵਿਦੇਸ਼ੀ ਸਿੱਕੇ ਦਾ ਸੰਕਟ ਖੜਾ ਹੋ ਗਿਆ, ਫੋਰਨ ਕਰੰਸੀ ਦਾ ਸੰਕਟ ਖੜਾ ਹੋ ਗਿਆ। ਔਰ ਉਸ ਨੂੰ ਭਾਂਪਦਿਆਂ ਹੋਇਆ ਵੈਸਟ ਦੀਆਂ ਜਿਹੜੀਆਂ ਕੁਝ ਪਾਵਰਸ ਸੀਗੀਆਂ ਉਹਨਾਂ ਨੇ ਵਰਲਡ ਬੈਂਕ ਦੀ ਨਿਗਰਾਨੀ ਹੇਠ ਜਾਂ ਉਹਦੀ ਅਗਵਾਈ ਦੇ ਹੇਠ ਇੱਕ ਇੰਡੀਆ ਏਡ ਕਲੱਬ ਦਾ ਗਠਨ ਕਰ ਲਿਆ। ਬਸ ਇਹੀ ਸੀ ਉਹ ਸਮਾਂ ਜਦੋਂ ਇਹਨਾਂ ਫਾਊਂਡੇਸ਼ਨਾਂ ਨੂੰ ਇਹਦੇ ਵਿੱਚ ਐਂਟਰ ਕਰਨ ਦਾ ਮੌਕਾ ਮਿਲ ਗਿਆ, ਇੱਕ ਬੀਜ ਬੀਜਿਆ ਗਿਆ ਉਹਦੇ ਨਾਲ, ਔਰ ਉਹ ਬੀਜ ਫੁੱਟਿਆ ਜਾ ਕੇ 1966 ਦੇ ਵਿੱਚ ਜਦੋਂ ਪੰਡਿਤ ਜੀ ਦੀ ਡੈਥ ਹੋ ਚੁੱਕੀ ਸੀ, ਉਦੋਂ ਰੌਕਫੈਲਰ ਫਾਊਂਡੇਸ਼ਨ ਨੇ 10 ਲੱਖ ਤੇ $38,000, $10,38,000 ਗ੍ਰਾਂਟ ਦੇ ਤੌਰ ਦੇ ਉੱਤੇ ਪਾਸ ਕਰ ਦਿੱਤੇ, ਜੇਕਰ ਗ੍ਰੀਨ ਰੈਵੋਲੂਸ਼ਨ ਨੂੰ ਅਸੀਂ ਸ਼ੁਰੂ ਕਰਦੇ ਹਾਂ ਤਾਂ ਉਹਦੇ ਵਾਸਤੇ। ਸਾਡਾ ਜਦੋਂ ਡੈਲੀਗੇਸ਼ਨ ਗਿਆ ਮੈਕਸੀਕੋ, ਉਥੋਂ ਹਾਈਬ੍ਰਿਡ ਬੀਜ ਖਰੀਦੇ, 18,000 ਟਨ ਜਹਾਜ਼ ਭਰਿਆ, ਤੇ ਉਹਦੀ ਜਿਹੜੀ ਪੇਮੈਂਟ ਸੀ $1,00,000 ਰੌਕਫੈਲਰ ਨੇ ਕੀਤੀ। ਇਸ ਤਰ੍ਹਾਂ ਗ੍ਰੀਨ ਰੈਵੋਲੂਸ਼ਨ ਦੀ ਜਿਹੜੀ ਸ਼ੁਰੂਆਤ ਹੋਈ, ਜਿਹੜੀ ਅਸੀਂ ਗੱਲ ਨੂੰ ਸਟੈਬਲਿਸ਼ ਕਰਨਾ ਚਾਹੁੰਦੇ ਸੀ ਕਿ ਅਸੀਂ ਆਪਣੇ ਤੌਰ ਦੇ ਉੱਤੇ ਖੇਤੀ ਕ੍ਰਾਂਤੀ ਨੂੰ ਜਿਹੜਾ ਲਿਜਾਣ ਦਾ ਯੋਜਨਾ ਬਣਾਇਆ ਸੀ ਜਾਂ ਪ੍ਰੋਗਰਾਮ ਬਣਾਇਆ ਸੀ, ਉਹਦੇ ਵਿੱਚ ਕਿਸ ਤਰ੍ਹਾਂ ਇਹ ਖੇਤੀ ਵਿਗਿਆਨ ਹੈ ਜਿਹੜਾ ਗ੍ਰੀਨ ਰੈਵੋਲੂਸ਼ਨ ਦਾ ਖੇਤੀ ਵਿਗਿਆਨ ਹੈਗਾ, ਉਹਨੇ ਕਿਸ ਤਰ੍ਹਾਂ ਜਿਹੜਾ ਨਾ ਉਹ ਪੈਨੀਟ੍ਰੇਟ ਕੀਤਾ। ਸੋ ਇਹ ਸੀ ਇਸ ਤਰ੍ਹਾਂ ਦੀ ਕਹਾਣੀ ਜਿਹੜੇ ਨੇ। ਹੁਣ ਅਸੀਂ ਚੱਲਦੇ ਹਾਂ ਉੱਥੇ ਜਿੱਥੇ ਅਸੀਂ ਆਪਣੀ ਕਹਾਣੀ ਨੂੰ ਛੱਡਿਆ ਸੀ, ਔਰ ਅਸੀਂ ਸ਼ੁਰੂ 'ਚ ਇਹ ਕਹਿ ਦੇਣਾ ਚਾਹੁੰਦੇ ਹਾਂ ਜ਼ੋਰ ਦੇ ਕੇ ਕਿ ਗ੍ਰੀਨ ਰੈਵੋਲੂਸ਼ਨ ਦਾ ਮਨੋਰਥ ਹੈ ਜਿਹੜਾ ਉਹ ਭੁੱਖਿਆਂ ਦਾ ਢਿੱਡ ਭਰਨ ਦਾ ਨਹੀਂ ਸੀ, ਜਿਹਦੇ ਉੱਤੇ ਅਸੀਂ ਵਾਰ ਵਾਰ ਗੱਲ ਕਰਦੇ ਹਾਂ, ਔਰ ਇਹ ਐਸਟੈਬਲਿਸ਼ ਹੋਏਗਾ ਜਦੋਂ ਅਸੀਂ ਇਹਨੂੰ ਗੱਲ ਕਰਾਂਗੇ। ਉਹਨਾਂ ਦਾ ਮਨੋਰਥ ਅਸਲ ਵਿੱਚ ਕੀ ਸੀ ਜਾਂ ਉਹਨਾਂ ਦੇ ਉਹ ਦੋ ਮਨੋਰਥ ਕਿਹੜੇ ਸਨ, ਉਹ ਅਸੀਂ ਵਿਆਖਿਆ ਹੁਣ ਨਹੀਂ ਕਰਾਂਗੇ, ਉਹ ਵਿਆਖਿਆ ਆਪਾਂ ਲੜ ਕੇ ਕਰਾਂਗੇ ਜਦੋਂ ਇਹ ਚਰਚਾ ਜਿਹੜੀ ਹੈ ਨਾ ਉਹ ਐਂਡ ਤੇ ਜਾਏਗੀ ਕਿ ਹੁਣ ਨਤੀਜਾ ਕੀ ਨਿਕਲਦਾ ਇਹਦਾ। ਔਰ ਮੇਰਾ ਨਹੀਂ ਖਿਆਲ ਕਿ ਕਿਸੇ ਡੋਨ ਪਰਲਬਰਗ ਨਾਂ ਦੇ ਵਿਅਕਤੀ ਨੂੰ ਅਸੀਂ ਬਹੁਤ ਸਾਰੇ ਜਾਣਦੇ ਹੋਵਾਂਗੇ। ਇਹ ਡੋਨ ਪਰਲਬਰਗ ਬੰਦਾ ਉਹ ਹੈ
ਜਿਹੜਾ ਉਹਨਾਂ ਸਮਿਆਂ ਦੇ ਵਿੱਚ ਅਮਰੀਕਾ ਦੇ ਖੇਤੀ ਵਿਭਾਗ ਦਾ ਡਾਇਰੈਕਟਰ ਹੁੰਦਾ ਸੀ। ਉਹਨੇ ਇੱਕ ਫਾਰਮੂਲਾ ਪੇਸ਼ ਕੀਤਾ ਤੇ ਇਹ ਕਿਹਾ ਕਿ ਤੁਹਾਨੂੰ ਇਹ ਕਰਨਾ ਹੀ ਪੈਣਾ, ਤੁਸੀਂ ਇਸ ਤੋਂ ਬਚ ਨਹੀਂ ਸਕਦੇ। ਉਹ ਫਾਰਮੂਲਾ ਕੀ ਸੀ ਕਿ ਜੇਕਰ ਤੇਜ਼ੀ ਦੇ ਨਾਲ ਉਤਪਾਦਨ ਚ ਵਾਧਾ ਕਰਨਾ ਤਾਂ ਫਿਰ ਜਿਸ ਭਾਅ ਦੇ ਉੱਤੇ ਜਿਣਸ ਮੰਡੀ ਚ ਵਿਕ ਰਹੀ ਆ ਉਸ ਤੋਂ ਉੱਚੇ ਭਾਅ ਦੇ ਉੱਤੇ ਜਿਣਸ ਨੂੰ ਖਰੀਦੋ, ਸਟੋਰ ਕਰੋ ਤੇ ਫਰਜ਼ੀ ਸਰਪਲਸ ਪੈਦਾ ਕਰੋ। ਇਹ ਤਿੰਨੇ ਚੀਜ਼ਾਂ ਜਿਹੜੀਆਂ ਉਹਦੀਆਂ ਸਾਨੂੰ ਦੁਬਾਰਾ ਫਿਰ ਯਾਦ ਕਰਨੀਆਂ ਚਾਹੀਦੀਆਂ, ਜਿਹਨੂੰ ਅਸੀਂ MSP ਕਹਿੰਦੇ ਹਾਂ, ਕਿ ਮਾਰਕੀਟ ਦੇ ਵਿੱਚ ਜਿਣਸ ਨੂੰ ਜੋ ਭਾਅ ਮਿਲ ਰਿਹਾ ਉਸ ਤੋਂ ਉੱਚੇ ਮੁੱਲ ਤੇ ਖਰੀਦ ਕੇ ਸਟੋਰ ਕਰੋ ਤੇ ਫਰਜ਼ੀ ਸਰਪਲਸ ਪੈਦਾ ਕਰੋ। ਉਹ ਨਾਲ ਇਹ ਮੱਤ ਲੈਂਦਾ ਕਿ ਇਹ ਜਿਹੜੀ ਕਰਮ ਆ ਤਿਆ ਇਹ ਤਕਨੀਕ ਦੇ ਵਿਕਾਸ ਦੀ ਨਹੀਂ ਹੈ, ਇਹ ਹੈ ਮਨੁੱਖੀ ਸੰਸਥਾ ਦੀ ਜਾਂ ਕਹਿ ਲਈਏ ਮਨੁੱਖੀ ਮੈਨੇਜਮੈਂਟ ਦੀ। ਉਹ ਕਹਿੰਦਾ ਕਿ ਜਿਹੜੇ ਸਰਪਲਸ ਹੈਗਾ ਆ ਉਹ ਟੈਕਨੋਲੋਜੀ ਦੀ ਦੇਣ ਨਹੀਂ ਹੈ, ਸਗੋਂ ਮੰਡੀ ਦੀ ਕਾਢ ਹੈ। ਇਹ ਹੈ ਉਸ ਆਰਥਿਕਤਾ ਦੇ ਸਿਧਾਂਤ ਨੂੰ ਸਮਝਣ ਦਾ ਸਾਡੇ ਵਾਸਤੇ ਜ਼ਰੂਰਤ। ਔਰ ਦੂਜੇ ਪਾਸੇ ਇੱਕ ਹੋਰ ਜਿਹੜੇ ਲੋਕ ਪੱਖੀ ਕਹਿ ਲਈਏ ਜਾਂ ਮਾਨਵਵਾਦੀ ਜਿਹੜੇ ਵਿਗਿਆਨੀ ਹੈਗੇ ਉਹਨਾਂ ਵਿੱਚੋਂ ਇੱਕ ਵਿਗਿਆਨੀ ਹੈ ਜੌਨ ਐਚ ਪਰਕਿੰਸ। ਉਹ ਪਰਕਿੰਸ ਕੀ ਕਹਿੰਦੇ ਆ, ਉਹ ਟਿੱਪਣੀ ਕਰਦੇ ਹੋਏ ਕਹਿੰਦੇ ਆ ਇਸ ਹੀ ਇਸ਼ੂ ਦੇ ਉੱਤੇ, ਉਹ ਕਹਿੰਦੇ ਆ ਕਿ ਜੇ ਤਾਂ ਹਰੀ ਕ੍ਰਾਂਤੀ ਦਾ ਮਨੋਰਥ ਇਹ ਸੀ ਕਿ ਉਪਜ ਵਧਾ ਕੇ ਅੰਨ ਦੀ ਸਪਲਾਈ ਨੂੰ ਵਧਾਉਣਾ ਫਿਰ ਤਾਂ ਹੈ ਇਹ ਹਰੀ ਕ੍ਰਾਂਤੀ ਕਾਮਯਾਬ, ਤੇ ਜੇ ਇਹਦਾ ਮਨੋਰਥ ਇਹ ਸੀ ਕਿ ਭੁੱਖਿਆਂ ਦਾ ਢਿੱਡ ਭਰਨਾ ਹੈ ਤਾਂ ਫਿਰ ਇਸ ਕ੍ਰਾਂਤੀ ਦੀ ਹੋਈ ਆ ਬਹੁਤ ਜ਼ਬਰਦਸਤ ਫੇਲ, ਕਿਉਂਕਿ ਛੋਟਾ ਕਿਸਾਨ ਤਾਂ ਰਾਤ ਨੂੰ ਆਪ ਹੀ ਭੁੱਖਾ ਸੌਂਦਾ, ਗਰੀਬਾਂ ਤੇ ਭੁੱਖਿਆਂ ਦੀਆਂ ਐਨ ਉਸੇ ਤਰ੍ਹਾਂ ਹੀ ਜਿਹੜੀਆਂ ਨਾ ਉਹ ਭੀੜਾਂ ਲੱਗੀਆਂ ਹੋਈਆਂ। ਦੋਸਤੋ ਉਂਝ ਇਹ ਜਿਹੜੇ ਸ਼ਿਰਜੰਤਰੀ ਨੇ ਇਹਨਾਂ ਦੀ ਗਿਣਤੀ ਤਾਂ ਹੈ 300, ਪਰ ਅਸੀਂ ਆਪਣੇ ਵਿਚਾਰ ਵਾਸਤੇ ਆਪਣੀ ਚਰਚਾ ਵਾਸਤੇ ਇਸ ਇਸ਼ੂ ਦੇ ਵਾਸਤੇ ਤਿੰਨ ਨਾਂ ਜਿਹੜੇ ਨਾ ਉਹਨਾਂ ਨੂੰ ਯਾਦ ਕਰਨਾ। ਇੱਕ ਹੈ ਰੌਕਫੈਲਰ ਫਾਊਂਡੇਸ਼ਨ ਜਿਹਦੀ ਫਾਊਂਡੇਸ਼ਨ ਰੱਖੀ ਗਈ ਸੀ 1913 ਚ, ਦੂਜੀ ਹੈ ਫੋਰਡ ਫਾਊਂਡੇਸ਼ਨ ਜਿਹਦੀ ਸਥਾਪਨਾ ਹੋਈ ਸੀ 1936 ਦੇ ਵਿੱਚ, ਤੇ ਤੀਜੀ ਹੈ ਬਿਲ ਮਲਿੰਦਾ ਗੇਟਸ ਫਾਊਂਡੇਸ਼ਨ ਜਿਹਦਾ ਜਨਮ 2000 ਚ ਹੋਇਆ ਸੀ, ਤੇ ਹੁਣ ਇਹ ਜੋੜੀ ਦੀ ਜਿਹੜੀ ਫਾਊਂਡੇਸ਼ਨ ਹੈ ਲਗਭਗ ਅੱਗੇ ਨਿਕਲਦੀ ਜਾ ਰਹੀ ਸਾਰਿਆਂ ਦੇ ਨਾਲ। ਔਰ ਅਸੀਂ ਬਹੁਤ ਸੁਣਿਆ ਕਦੋਂ ਜਦੋਂ ਕਿਸਾਨਾਂ ਦਾ ਮੋਰਚਾ ਲੱਗਾ ਹੋਇਆ ਸੀ ਦਿੱਲੀ ਦੇ ਬਾਰਡਰ ਦੇ ਉੱਤੇ, ਕਿ ਇਹ ਜਿਹੜੇ ਤਿੰਨ ਕਾਨੂੰਨ ਨੇ ਨਵੇਂ ਖੇਤੀ ਕਾਨੂੰਨ ਨੇ ਇਹ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੇਣਗੇ, ਤੇ ਕਿਸਾਨਾਂ ਨੂੰ ਇਸ ਗੱਲ ਦੀ ਸਮਝ ਨਹੀਂ, ਉਹਨਾਂ ਨੂੰ ਵਰਗਲਾਇਆ ਗਿਆ ਹੈ। ਔਰ ਇਹ ਕਿਸਾਨਾਂ ਦੀ ਇਹਦਾ ਕੀ ਨਤੀਜਾ ਨਿਕਲਦਾ ਉਹ ਤੇ ਬਾਅਦ ਚ ਪਤਾ ਲੱਗਣਾ ਸੀ, ਲੇਕਿਨ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਇੱਕ ਕਿੱਸਾ ਸੀ ਤੁਹਾਨੂੰ ਸੁਣਾ ਦੇ। 2006 ਦੇ ਵਿੱਚ ਰੌਕਫੈਲਰ ਤੇ ਬਿਲ ਗੇਟਸ ਨੇ ਮਿਲ ਕੇ ਇੱਕ ਸੰਸਥਾ ਬਣਾਈ ਜਿਹਦਾ ਨਾਂ ਰੱਖਿਆ ਅਲਾਇੰਸ ਫਾਰ ਏ ਗ੍ਰੀਨ ਰੈਵੋਲੂਸ਼ਨ ਇਨ ਅਫਰੀਕਾ। ਉਸ ਸੰਸਥਾ ਦੇ ਵੱਲੋਂ ਉਹਨੇ ਅਫਰੀਕਾ ਦੇ 18 ਦੇਸ਼ਾਂ ਦੇ ਕਿਸਾਨਾਂ ਨੂੰ ਜਾਂ ਉੱਥੋਂ ਦੀ ਸਰਕਾਰਾਂ ਨੂੰ ਅਪਰੋਚ ਕੀਤੀ। ਪਿਛਲੇ ਐਪੀਸੋਡ ਦੇ ਵਿੱਚ 18 ਦੀ ਜਗ੍ਹਾ ਮੇਰੇ ਤੋਂ 13 ਕਿਹਾ ਗਿਆ ਸੀਗਾ, 18 ਦੇਸ਼ਾਂ ਦੇ ਕਿਸਾਨਾਂ ਨੇ ਉਹਨਾਂ ਤੇ ਭਰੋਸਾ ਕਰ ਲਿਆ ਔਰ ਇਹ ਕਿਹਾ ਕਿ ਅਸੀਂ 18 ਦੇਸ਼ਾਂ ਦੇ 3 ਕਰੋੜ ਕਿਸਾਨਾਂ ਦੀ ਆਮਦਨ, ਜਿਹੜੀ ਮਾਰਜਨਲ ਕਿਸਾਨ ਹੈਗੇ ਜਿਹੜੇ ਗਰੀਬ ਕਿਸਾਨ ਹੈ ਉਹਨਾਂ ਦੀ ਆਮਦਨ ਦੁੱਗਣੀ ਕਰ ਦੇਵਾਂਗੇ 2020 ਦੇ ਵਿੱਚ, ਔਰ ਉਹਨਾਂ ਦੇ ਭਰੋਸਾ ਕਰਨ ਤੋਂ ਬਾਅਦ 424 ਮਿਲੀਅਨ ਡਾਲਰ ਲਗਾ ਕੇ ਸੰਸਥਾ ਦੇ ਢਾਂਚੇ ਨੂੰ ਖੜਾ ਕੀਤਾ ਗਿਆ। ਫਿਰ ਉਸ ਤੋਂ ਬਾਅਦ ਉਹਨਾਂ ਕਿਸਾਨਾਂ ਦੇ ਜਿਹੜੇ ਟ੍ਰੈਡੀਸ਼ਨਲ ਖੇਤੀ ਦਾ ਪ੍ਰਬੰਧ ਸੀ
ਜਾਂ ਉਹਨਾਂ ਦਾ ਦੇਸੀ ਵਿਗਿਆਨ ਸੀ ਜਿਹੜਾ ਉਹਨਾਂ ਦਾ ਆਪਣਾ ਬਣਾਇਆ ਹੋਇਆ, ਉਸ ਨੂੰ ਉਹਦਾ ਪੈਰਾਫਰਨੇਲੀਆ ਸੀ ਜਿਹੜੇ ਸਮਾਨ ਸੀ, ਉਹਨਾਂ ਨੂੰ ਤਹਿਸ ਨਹਿਸ ਕਰਨ ਦੇ ਲਈ $5 ਬਿਲੀਅਨ ਜਿਹੜੇ ਨਾ ਉਹ ਹੋਰ ਖਰਚੇ, ਜਿਹਦੇ ਵਿੱਚ ਖਾਦਾਂ ਤੇ ਦਵਾਈਆਂ ਦੀ ਚੇਨ ਵੀ ਬਣਾਈ ਗਈ। ਨਤੀਜਾ ਕੀ ਨਿਕਲਿਆ 2020 ਦੇ ਵਿੱਚ? ਨਤੀਜਾ ਇਹ ਨਿਕਲਿਆ ਕਿ ਇਹਨਾਂ ਦੇਸ਼ਾਂ ਦੇ ਵਿੱਚ 30% ਭੁੱਖਮਰੀ ਵੱਧ ਗਈ ਤੇ ਭੁੱਖ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਹੋ ਗਈ 13 ਕਰੋੜ। ਸੋ ਇਹ ਹੈ ਇਹਨਾਂ ਕਾਰਪੋਰੇਸ਼ਨਾਂ ਦੇ ਸ਼ਬਦਾਂ ਦਾ, ਲਫ਼ਜ਼ਾਂ ਦਾ, ਫਿਕਰਿਆਂ ਦਾ ਅਸਲੀ ਮਾਇਨਾ। ਦੂਸਰੀ ਗੱਲ ਇਹ ਕਿ ਐਨ ਇਸ ਟਾਈਮ ਦੇ ਉੱਤੇ ਸਾਡੇ ਕੋਲੇ ਮੌਕਾ ਹੈ ਕਿ ਅਸੀਂ ਆਪਣੀ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਇੱਕ ਬਿਆਨ ਚੇਤੇ ਕਰੀਏ, ਜਿਹੜਾ ਉਹਨੇ 54 ਸਾਲ ਪਹਿਲਾਂ, ਜਦੋਂ ਹਰੀ ਕ੍ਰਾਂਤੀ ਅਜੇ ਮੁਟਿਆਰ ਹੀ ਹੋ ਰਹੀ ਸੀ, ਉਦੋਂ ਉਹਨੇ ਉਹ ਬਿਆਨ ਦਿੱਤਾ ਸੀ 1970 ਦੇ ਵਿੱਚ, ਨਿਊਯਾਰਕ ਦੇ ਇੱਕ ਪੱਤਰਕਾਰ ਵੱਲੋਂ ਪੁੱਛੇ ਹੋਏ ਸਵਾਲਾਂ ਦੇ ਜਵਾਬ ਦੇ ਵਿੱਚ। ਉਹਨੇ ਕਿਹਾ ਕਿ ਉਹ ਗੱਲ ਹੈ ਤੁਹਾਨੂੰ ਦੱਸਣ ਵਾਲੀ। ਉਹਨੇ ਗੱਲ ਕਹੀ ਕਿ ਜਿੰਨੀ ਦੇਰ ਹਰੀ ਕ੍ਰਾਂਤੀ ਨੂੰ ਸਮਾਜਿਕ ਨਿਆਂ ਦੀ ਕ੍ਰਾਂਤੀ ਨਾਲ ਨਹੀਂ ਜੋੜਿਆ ਜਾਂਦਾ, ਉਨੀ ਦੇਰ ਹਰੀ ਕ੍ਰਾਂਤੀ ਸ਼ਾਇਦ ਹੀ ਹਰੀ ਹੋਵੇ। ਇਹ ਹੈ ਕਿ ਕੀ ਹਰੀ ਕ੍ਰਾਂਤੀ ਦਾ ਲੈਣ ਦੇਣ ਕੁਛ ਸਮਾਜਿਕ ਨਿਆਂ ਨਾਲ ਹੈ? ਅਸੀਂ ਫਿਰ ਆਪਣੀ ਉਹ ਸਟੇਟਮੈਂਟ ਜਿਹੜੀ ਸ਼ੁਰੂ ਵਿੱਚ ਦਿੱਤੀ ਹੈ ਕਿ ਹਰੀ ਕ੍ਰਾਂਤੀ ਦਾ ਸਮਾਜਿਕ ਨਿਆਂ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ। ਭੰਡਾਰ ਭਰੋ ਤੇ ਭੁੱਖਿਆਂ ਦੀਆਂ ਭੀੜਾਂ ਲੱਗਣ ਤੋਂ ਵਿਕਾਸ ਦੋਹਾਂ ਦਾ ਬ੍ਰਹਮ। ਸੋ ਇਹ ਇਸ ਤੋਂ ਬਾਅਦ ਕੀ ਇਹ ਸੰਸਥਾਵਾਂ ਜਿਹੜੀਆਂ ਅਸੀਂ ਇਹ ਜਿਹੜੀਆਂ ਤਿੰਨੇ ਸੰਸਥਾਵਾਂ ਨੂੰ ਜਾਂ ਤਿੰਨੇ ਜਿਹੜੀਆਂ ਫਾਊਂਡੇਸ਼ਨਾਂ ਹੈਗੀਆਂ ਇਹ ਅਮੈਰੀਕਾ ਦੀਆਂ ਨੇ, ਔਰ ਸਾਨੂੰ ਇਹ ਨਹੀਂ ਪਤਾ, ਪੂਰੀ ਤਰ੍ਹਾਂ ਨਹੀਂ ਪਤਾ ਕਿ ਅਸਲ ਦੇ ਵਿੱਚ ਉਹ ਕਿਸ ਤਰ੍ਹਾਂ ਓਪਰੇਟ ਕਰ ਰਹੀਆਂ ਨੇ ਸਾਡੇ ਆਪਣੇ ਦੇਸ਼ ਦੇ ਵਿੱਚ। ਪਰ ਸਾਨੂੰ ਉਹਨਾਂ ਦੀ ਆਵਾਜ਼ ਜ਼ਰੂਰ ਸੁਣਨੀ ਚਾਹੀਦੀ ਜਿਹੜੇ ਅਮੈਰੀਕਾ ਦੇ ਹੀ ਕਿਸਾਨ ਨੇ ਤੇ ਅਮੈਰੀਕਾ ਦੇ ਹੀ ਵਿਦਵਾਨ ਨੇ। ਉਹਨਾਂ ਦੇ ਵਿੱਚੋਂ ਕੁਝ ਦੇ ਕਥਨ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇੱਕ ਦਾ ਨਾਮ ਹੈ ਕ੍ਰਿਸਚੀਅਨ ਵੈਸਟਬਰੁੱਕ। ਕ੍ਰਿਸਚੀਅਨ ਵੈਸਟਬਰੁੱਕ ਜਿਹੜਾ ਨਾ ਉਹ ਖੇਤੀ ਖੋਜੀ ਹੈ, ਔਰ ਵੈਸਟਬਰੁੱਕ ਕਹਿੰਦਾ ਕਿ ਅਸੀਂ ਜਾਣਦੇ ਹਾਂ ਕਿ ਇਹ ਬਿਲ ਗੇਟਸ ਹੈ ਕੌਣ। ਇਸਨੇ ਭਾਰਤ ਦੇ, ਮੈਕਸੀਕੋ ਦੇ ਤੇ ਅਫਰੀਕਾ ਦੇ ਕਿਸਾਨਾਂ ਦੇ ਨਾਲ ਕੀ ਸ਼ਰਾਰਤ ਕੀਤੀ ਹੈ? ਇਹ ਤੀਜੀ ਕ੍ਰਾਂਤੀ ਦੀ ਤਿਆਰੀ ਕਰ ਰਿਹਾ। ਇਹ ਸਾਡੇ ਬੀਜ, ਸਾਡੀ ਖੇਤੀ, ਸਾਡੀ ਖੁਰਾਕ ਤੇ ਸਾਡੀ ਲਾਈਵਲੀਹੁੱਡ ਨੂੰ ਹੜੱਪ ਲੈਣਾ ਚਾਹੁੰਦਾ, ਸਾਡੀ ਜ਼ਮੀਨ ਨੂੰ ਹੜੱਪ ਲੈਣਾ ਚਾਹੁੰਦਾ, ਤੇ ਇਹੀ ਕਰਤੂਤ ਕਰਨ ਦੇ ਲਈ ਉਹ ਆਪਣੀ ਟੈਕਨੋਲੋਜੀ ਨੂੰ ਭਾਰਤ ਦੇ ਕਿਸਾਨਾਂ ਵਿੱਚ ਲੈ ਕੇ ਗਿਆ। ਕ੍ਰਿਸਚੀਅਨ ਵੈਸਟਬਰੁੱਕ ਦੀ ਇਸ ਕਥਨ ਨੂੰ ਕੋਟ ਕੀਤਾ ਹੈ ਰੋਬਰਟ ਐਫ ਕੈਨੇਡੀ। ਉਹ ਅਮੈਰੀਕਾ ਦੇ ਸਾਬਕਾ ਪ੍ਰਧਾਨ ਜੌਨ ਕੈਨੇਡੀ ਦਾ ਭਤੀਜਾ ਵੀ ਹੈ, ਪਰ ਉਹ ਆਪ ਹੀ ਐਡਾ ਵੱਡਾ ਬੰਦਾ ਕਿ ਬੜੇ ਖਾਸ ਖਾਸ ਅਹੁਦਿਆਂ ਦੇ ਉੱਤੇ ਉਹਨੇ ਕੰਮ ਕੀਤਾ, ਬਹੁਤ ਸਾਰੀਆਂ ਸੰਸਥਾਵਾਂ ਚਲਾ ਰਿਹਾ, ਵਕੀਲ ਵੀ ਆ, ਲੇਕਿਨ ਇਹਨਾਂ ਸ਼ਡਯੰਤਰੀਆਂ ਦਾ ਜਿਹੜਾ ਸਾਜ਼ਿਸ਼ੀ ਸਿਧਾਂਤ ਹੈਗਾ ਆ ਉਸ ਨੂੰ ਉਸਦੇ ਉਹਨੇ ਵਕੀ ਉਧੇੜੇ, ਚਾਹੇ ਕਿਸਾਨੀ ਦਾ ਮਾਮਲਾ ਹੋਵੇ ਤਾਂ ਚਾਹੇ ਕੋਰੋਨਾ ਦਾ ਮਾਮਲਾ। ਔਰ ਉਹ ਤੋਂ ਇਲਾਵਾ ਜੋ ਕ੍ਰਿਸਚੀਅਨ ਵੈਸਟਬਰੁੱਕ ਨੇ ਕਿਹਾ ਉਹਦੇ ਸਬੂਤ ਹੈ ਜਿਹੜੇ ਉਹ ਸਾਡੇ ਆਪਣੇ ਸੰਸਾਰ ਪ੍ਰਸਿੱਧ ਖੇਤੀ ਵਿਗਿਆਨੀ ਡਾਕਟਰ ਵੰਦਨਾ ਸ਼ਵਾ ਦੇ ਸ਼ਬਦਾਂ ਵਿੱਚ ਪਈ ਹੈ। ਡਾਕਟਰ ਵੰਦਨਾ ਸ਼ਵਾ ਕੀ ਕਹਿ ਰਹੇ ਹੈ? ਉਹ ਕਹਿ ਰਹੇ ਆ ਕਿ ਇਹ ਬਿਲ ਗੇਟਸ ਨੇ
ਭਾਰਤ ਦੇ ਬਹੁਤ ਸਾਰੇ ਕਿਸਾਨਾਂ ਦੇ ਘਰਾਂ 'ਚ, ਉਹਨਾਂ ਦੇ ਖੇਤਾਂ 'ਚ ਕੈਮਰੇ ਲਾਏ, ਉਹਨਾਂ ਨੂੰ ਸੈੱਲ ਫੋਨ ਦਿੱਤੇ, ਉਹਨਾਂ ਦੇ ਸੈੱਲ ਫੋਨਾਂ ਦੀ ਦੁਰਵਰਤੋਂ ਕੀਤੀ, ਫ੍ਰੀ ਦਿੱਤੇ, ਫਾਈਬਰ ਆਪਟੈਕ ਤੇ 5G ਇੰਸਟਾਲ ਕੀਤੇ, ਉਹਨਾਂ ਦੇ ਖੇਤੀ ਦਾ ਡਾਟਾ ਰਿਕਾਰਡ ਕੀਤਾ, ਕਿਸਾਨਾਂ ਦੇ ਕੰਮ ਕਰਨ ਦਾ ਤਜਰਬਾ ਰਿਕਾਰਡ ਕੀਤਾ, ਉਹਨਾਂ ਦਾ ਆਪਣਾ ਜਿਹੜਾ ਖੇਤੀ ਵਿਗਿਆਨ ਸੀ, ਜਿਹੜਾ ਉਹਨਾਂ ਦਾ ਆਪਣੀ ਕਾਢ ਸੀ, ਉਹ ਰਿਕਾਰਡ ਕੀਤਾ ਤੇ ਦੁਨੀਆ ਦੀ ਮਾਰਕੀਟ ਵਿੱਚ ਆਪਣਾ ਕਹਿ ਕੇ ਵੇਚ ਦਿੱਤਾ। ਔਰ ਡਾਕਟਰ ਵੰਦਨਾ ਕਹਿ ਰਿਹਾ ਕਿ ਇਹ ਬਿਲ ਗੇਟਸ ਹੈ ਜਿਹੜਾ ਸਾਡੇ ਬੀਜਾਂ ਨੂੰ ਕਰੂਬ ਕਰ ਰਿਹਾ, ਸਾਡੇ ਬੀਜਾਂ ਨੂੰ ਬਰਬਾਦ ਕਰ ਰਿਹਾ। ਉਹ ਇਹ ਚਾਹੁੰਦਾ ਕਿ ਦੁਨੀਆ ਦੇ ਮਨੁੱਖਾਂ ਉੱਤੇ, ਖੁਰਾਕ ਉੱਤੇ, ਖੇਤੀ ਉੱਤੇ ਬਾਦਸ਼ਾਹਤ ਕਰੇ। ਔਰ ਕੈਨੇਡੀ ਸਾਹਿਬ ਦਾ ਆਪਣਾ ਕੀ ਕਹਿਣਾ, ਰਾਬਰਟ ਐਫ ਕੈਨੇਡੀ ਜੂਨੀਅਰ, ਉਹ ਕਹਿੰਦੇ ਆ ਕਿ ਬਿਲ ਗੇਟਸ ਦੇ ਫਾਰਮਾਂ 'ਚ ਖੇਤ ਮਜ਼ਦੂਰਾਂ ਦੀ ਜਗ੍ਹਾ ਰੋਬੋਟ ਕੰਮ ਕਰਿਆ ਕਰਨਗੇ। ਉਹਨੇ ਜੀਨੈਟਿਕਲੀ ਮੋਡੀਫਾਈਡ ਫੂਡ ਦੇ ਇੰਡਸਟਰੀ ਦੇ ਵਿੱਚ ਬਹੁਤ ਸਾਰਾ ਧਨ ਲਾਇਆ ਹੋਇਆ, ਪਰ ਫਿਰ ਵੀ ਉਹ ਵੱਡੀ ਵੱਡੀ ਫਾਰਮਿੰਗ ਜਿਹੜੀ ਨਾ ਉਹ ਖੜੀ ਕਰ। ਅਸੀਂ ਤੁਹਾਡੀ ਜਾਣਕਾਰੀ 'ਚ ਲਿਆ ਰਹੀ ਹੈ, ਤੁਸੀਂ ਜਾਣਦੇ ਹੀ ਹੋਵੋਗੇ ਕਿ ਅਜੇ ਥੋੜੀ ਦੇਰ ਪਹਿਲਾਂ ਬਿਲ ਗੇਟਸ ਨੇ 2,40,000 ਏਕੜ ਦਾ ਇੱਕ ਫਾਰਮ ਬਣਾਇਆ, ਖੇਤੀ ਫਾਰਮ। ਔਰ ਤੁਸੀਂ ਹੈਰਾਨ ਹੋਵੋਗੇ ਕਿ ਅਜੇ ਕੁਛ ਹੀ ਦੇਰ ਪਹਿਲਾਂ ਇਹ ਚਰਚਾ ਕੀਤੀ ਜਾਂਦੀ ਹੁੰਦੀ ਸੀ ਕਿ ਖੇਤੀ ਚੋਂ ਉਤਪਾਦਨ ਕਰਕੇ ਅੰਨ ਦੀ ਸ਼ਾਇਦ ਲੋੜ ਹੀ ਨਹੀਂ ਰਹਿਣੀ, ਜਿਹੜਾ ਇੰਡਸਟਰੀਅਲ ਫੂਡ ਹੈ, ਜੀਨੈਟਿਕਲੀ ਮੋਡੀਫਾਈਡ ਫੂਡ ਹੈ ਜਿਹੜਾ, ਉਹ ਹੀ ਲੋਕਾਂ ਨੂੰ ਸਪਲਾਈ ਕਰਨ ਦੇ ਲਈ ਕਾਫੀ ਹੋ ਜਾਏਗਾ, ਹੋਰ ਤਰੀਕੇ ਨਿਕਲ ਆਉਣਗੇ। ਲੇਕਿਨ ਦੁਬਾਰਾ ਫੇਰ ਫਾਰਮਾਂ ਵੱਲ ਨੂੰ ਕਿਉਂ ਪਰਤਿਆ ਜਾ ਰਿਹਾ, ਇਹਦਾ ਵੀ ਭੇਦ ਤੁਹਾਨੂੰ ਸਾਂਝਾ ਕਰਦੇ ਤੁਹਾਡੇ ਨਾਲ। ਅਮੈਰੀਕਾ ਦੀਆਂ ਜਿਹੜੀਆਂ ਕਾਰਪੋਰੇਸ਼ਨਾਂ ਤਕਰੀਬਨ ਸਾਰੀਆਂ ਨੇ ਹੀ ਮਿਲ ਕੇ ਇੱਕ ਸੰਸਥਾ ਖੜੀ ਕੀਤੀ ਜਿਹਦਾ ਨਾਂ ਪੰਜਾਬੀ 'ਚ ਅਨੁਵਾਦ ਇਹ ਬਣਦਾ, ਭੁੱਖ ਦਾ ਇਲਾਜ ਲੱਭਣ ਲਈ, ਭੁੱਖ ਦਾ ਇਲਾਜ ਲੱਭਣ ਲਈ ਸੰਸਥਾ ਖੜੀ ਕੀਤੀ ਸਾਂਝੀ। ਉਹਦੇ ਵਿੱਚ 900 ਵਿਗਿਆਨੀ ਤੇ ਵੱਖ ਵੱਖ ਵਿਸ਼ਿਆਂ ਦੇ ਮਾਹਿਰ ਲਗਾਏ ਇਸ ਕੰਮ ਤੇ ਕਿ ਭੁੱਖ ਦਾ ਇਲਾਜ ਲੱਭੋ। ਕਈ ਸਾਲਾਂ ਦੇ ਅਧਿਐਨ ਤੋਂ ਬਾਅਦ ਉਹ ਇਸ ਨਤੀਜੇ ਤੇ ਪਹੁੰਚੇ ਕਿ ਰਵਾਇਤੀ ਖੇਤੀ ਤੋਂ ਬਿਨਾਂ ਉਸ ਭੁੱਖ ਦਾ ਹੋਰ ਕੋਈ ਇਲਾਜ ਨਹੀਂ ਹੈ। ਰਵਾਇਤੀ ਖੇਤੀ ਤੋਂ ਬਿਨਾਂ ਭੁੱਖ ਦਾ ਹੋਰ ਕੋਈ ਇਲਾਜ ਨਹੀਂ ਹੈ। ਖੇਤੀ ਦਾ, ਖੁਰਾਕ ਦਾ, ਲੋਕਾਂ ਦੇ ਜੀਵਨ ਦਾ ਆਧਾਰ ਆ ਜਿਹੜਾ, ਉਹ ਬਨਸਪਤੀ ਦੇ ਬੀਜ ਆ। ਉਸ ਸੰਸਥਾ ਨੂੰ ਹਟਾ ਕੇ ਇੱਕ ਹੋਰ ਨਵੀਂ ਸੰਸਥਾ ਖੜੀ ਕੀਤੀ ਗਈ ਜਿਸ ਨੇ ਪੂਰੀ ਧਰਤੀ ਤੋਂ 7,68,578 ਜਿਹੜੇ ਨਾ ਕਿਸਮ ਦੇ ਬੀਜ ਆ ਉਹ ਇਕੱਠੇ ਕੀਤੇ, 15 ਦੇਸ਼ਾਂ 'ਚ 15 ਬੈਂਕਾਂ ਬਣਾ ਕੇ ਬੀਜ ਬੈਂਕਾਂ 'ਚ ਰੱਖ ਦਿੱਤੇ। ਤੇ ਹੁਣ ਪਿੱਛੇ ਜਿਹੇ ਰੌਕਫੈਲਰ ਤੇ ਬਿਲ ਗੇਟਸ ਨੇ $720 ਮਿਲੀਅਨ ਦੇ ਕੇ ਉਹ 15 ਦੀਆਂ 15 ਬੈਂਕਾਂ ਜਿਹੜੀਆਂ ਨਾ ਉਹਨਾਂ ਨੂੰ ਇੱਕ ਬੈਂਕ ਵਿੱਚ ਕਰ ਲਿਆ ਤੇ ਬੀਜ ਆ ਜਿਹੜੇ ਉਹ ਆਪਣੇ ਨਾਂ ਤੇ ਪੇਟੈਂਟ ਕਰ। ਹੁਣ ਦੋਸਤੋ ਸਭ ਨੂੰ ਪਤਾ, ਇਤਿਹਾਸ ਦਾ ਸਭ ਨੂੰ ਪਤਾ, ਮਨੁੱਖ ਦੇ ਇਤਿਹਾਸ ਦਾ ਸਭ ਨੂੰ ਪਤਾ ਕਿ ਤਕਰੀਬਨ 10,000 ਸਾਲ ਪਹਿਲਾਂ ਮਨੁੱਖ ਨੇ ਖੇਤੀ ਕਰਨੀ ਸ਼ੁਰੂ ਕੀਤੀ ਸੀ। 10,000 ਸਾਲ ਮਨੁੱਖਾਂ ਦੇ 10,000 ਸਾਲਾਂ ਦੀ ਮਿਹਨਤ ਦਾ ਫਲ, ਉਹਨਾਂ ਦੀ ਖੋਜ ਦਾ, ਉਹਨਾਂ ਦੀਆਂ ਨਵੀਆਂ ਕਾਢਾਂ ਦਾ ਜਿਹੜਾ ਫਲ ਹੈ ਉਸ ਨੂੰ ਸਮੇਟ ਕੇ ਆਪਣੇ ਝੋਲੀ ਪਾ ਲਈ। ਔਰ ਜਿਹੜੇ ਸ਼ਡਯੰਤਰੀ ਨੇ ਉਹਨਾਂ ਦਾ ਇੱਕ ਬੜਾ ਸਿੱਧਾ ਫਾਰਮੂਲਾ, ਉਹ ਇਹ ਕਹਿੰਦੇ ਆ ਕਿ ਜੇ ਮੁਨਾਫੇ ਦੀ ਭਰਮੀ ਫਸਲ ਲੈਣੀ ਆ, ਭਰਮੀ, ਤਾਂ ਨੋਟ ਬੀਜੋ। ਉਹਦਾ ਕੀ ਮਤਲਬ ਹੈ? ਉਹਦਾ ਮਤਲਬ ਇਹ ਹੈ ਕਿ ਵੱਡੀਆਂ ਵੱਡੀਆਂ ਗ੍ਰਾਂਟਾਂ,
पूरे संसार नूं काबू करने लई बिलियंस एंड बिलियंस ऑफ डॉलर दियां जिहड़ियां ग्रांटां दित्तियां गईयां, जिन्हां दा हिसाब किताब फिर अगले एपीसोड च शेयर करांगे। लेकिन इत्थे असीं तुहाडे ध्यान च इको ही गल लियाउणी चाहुंदे हां, जिहदे नाल स्पष्ट हो जाएगी कि एक चेस्टर बाउल्स नां दा अमेरिकन अधिकारी दिल्ली दे विच अंबेसडर हुंदा सी पंडित नेहरू जी दे जमाने च। ओ उन्हां दा आर्थिक स्ट्रेटजी बनाउण वाला वी बंदा सी, ओही बंदा सी जिन्हें यह कहा सीगा कि जिहड़े पछड़े हुए देश है ना सरकारां, इन्हां नूं आर्थिक मदद दिओ। उस दे ही अगों बहुत सारे जिहड़े ना इह लिंक निकले। ओ बंदा की कह रिहा, ओ बाद विच उहने की बयान दित्ता, ओ इह कहिंदा आ कि एक ना एक दिन कोई ना कोई बंदा अमरीका दे लोगां नूं ये जरूर दसेगा कि फोर्ड फाउंडेशन ने भारत दे विच असल विच किन्ने डॉलर खर्चे, जेडे कुछ मिलियंस डॉलर दिखाए जा रहे हैं, ये असल कहानी का 10वां हिस्सा भी नहीं है। हुण तुसीं इस तों अंदाजा लगा सकते हैं कि जेडे भी अंकड़े सानू अवेलेबल होणगे उन्हां नूं किन्ना सुकेड़िया गया होया होएगा। उहदे विच असीं अज नहीं जांदे, लेकिन असीं तुहानूं पिछले एक एपीसोड दी जिहड़ी आ दृश्य आ उह सांझा करके अगे दसणा चाहुंदे हां कि असीं देखिआ सी कि ग्रीन रेवोल्यूशन ने, हरी क्रांति ने पंजाब नूं बर्बाद कर दिता। अज तुहानूं इह दस दिंदे हां कि विज्ञानी, ओह खेती विज्ञानी जिहड़े मैक्सीको नूं हरी क्रांति की जन्म भूमि कहिंदे सी, उही खेती विज्ञानी हुण उसे ही मैक्सीको नूं हरी क्रांति की शमशान घाट जां कब्रस्तान कह रहे। उन्होंने अपने वल्लों पहली हरी क्रांति नूं दफन कर दिता। हुण वह नवी हरी क्रांति जिहदा नां शायद कदे दूजी कदे तीजी हरी क्रांति कदे लंबी हरी क्रांति इस तरह के नाम दे रहे हैं, उहदे प्रोग्राम दे विच लगे हुए हैं। और इहदे बारे अगली बारी असी इस विषय नूं तुहाडे सामने लैके आवांगे कि ये जिहड़े मनोरथ रखे गए सी, मिथे गए सी, उन्हां दे उत्ते किस तरह पहुंचे, जिहड़े असीं इह समझदे कि पहली हरी क्रांति दा जिहड़ा उन्हां ने मनोरथ रखिया होया सी उन्हां दा पूरा हो गया। इस करके दोबारा फिर दोहरा दिए कि भुख नूं मिटाउणा उन्हां दा मनोरथ नहीं सी। ओह की मनोरथ पूरा होया उहदी गल अगली वारी करांगे। उस तों पहलां कि असीं इहनूं खत्म करिए, तुहाडे लई इक सिनेमर बेनती इह आ कि चैनल नूं सबसक्राइब कर लो और एपीसोड नूं अच्छा लगे तां शेयर कर दिओ और लाइक कर दियो। बहुत सारे दोस्तों के दूजे एपीसोड बारे मेरे को लंबे लंबे प्रतिक्रम आए हुए हैं, लेकिन वो मेरे जाती व्हाट्सएप पे आए हैं, बहुत सारे फोन आए हैं। बेनती यह है कि वो प्रतिक्रम कमेंट बॉक्स में भी जो ना वो पा लिया करो। बहुत बहुत मेहरबानी, थैंक यू वेरी मच।